ਬੀਤੇ ਦਿਨੀ ਕੈਨੇਡਾ ਵਿੱਚ ਖੇਡੀ ਜਾ ਰਹੀ ਗਲੋਬਲ T20 ਲੀਗ ਦੇ ਖਿਤਾਬੀ ਮੁਕਾਬਲੇ ਵਿੱਚ ਵਿਨੀਪੈਗ ਹਾਕਸ ਦੀ ਟੀਮ ਨੇ ਵੈਨਕੂਵਰ ਨਾਈਟਸ ਨੂੰ ਰੋਮਾਂਚਕ ਮੈਚ ਵਿੱਚ ਹਰਾ ਕੇ ਖਿਤਾਬੀ ਜਿੱਤ ਹਾਸਲ ਕੀਤੀ, ਜਿਸ ਵਿੱਚ ਕੈਰੀਬੀਆਈ ਖਿਡਾਰੀ ਆਂਦਰੇ ਰਸਲ ਦੇ ਵਧੀਆ ਖੇਡ ਦੇ ਬਾਵਜੂਦ ਉਨ੍ਹਾਂ ਦੀ ਟੀਮ ਵੈਨਕੂਵਰ ਨਾਈਟਸ ਨੂੰ ਸੁਪਰ ਓਵਰ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਵਿਨੀਪੈਗ ਹਾਕਸ ਦੀ ਟੀਮ ਨੇ 20 ਓਵਰਾਂ ਵਿੱਚ 8 ਵਿਕਟਾਂ ਖੋ ਕੇ 192 ਦੌੜਾਂ ਬਣਾਈਆਂ, ਜਿਸ ਦੇ ਜਵਾਬ ਵਿੱਚ ਵੈਨਕੂਵਰ ਨਾਈਟਸ ਨੇ 6 ਵਿਕਟਾਂ ਗਵਾ ਕੇ 192 ਦੌੜਾਂ ਬਣਾਈਆਂ ਤਾਂ ਮੈਚ ਨੂੰ ਟਾਈ ਕੀਤਾ। ਫਿਰ ਫੈਸਲੇ ਲਈ ਸੁਪਰ ਓਵਰ ਖੇਡਿਆ ਗਿਆ, ਜਿਸ ਵਿੱਚ ਕਿ ਵਿਨੀਪੈਗ ਹਾਕਸ ਦੇ ਹਿੱਸੇ ਜਿੱਤ ਆਈ। ਇਸ ਲੀਗ ਵਿੱਚ 6 ਵੱਖ-ਵੱਖ ਇੰਟਰਨੈਸ਼ਨਲ ਟੀਮਾਂ ਨੇ ਹਿੱਸਾ ਲਿਆ ਸੀ, ਜਿਸ ਨੂੰ ਕਿ ਯੁਵਰਾਜ ਸਿੰਘ, ਕ੍ਰਿਸ ਗੇਲ, ਸ਼ਾਹਿਦ ਅਫਰੀਦੀ ਵਰਗੇ ਖਿਡਾਰੀਆਂ ਨੇ ਲੀਡ ਕੀਤਾ। ਇਸ ਮੌਕੇ ਜਦੋਂ ਸ਼ੋਏਬ ਮਲਿਕ ਨਾਲ ਗੱਲਬਾਤ ਕੀਤੀ ਗਈ ਤਾਂ ਤੁਸੀਂ ਖੁਦ ਸੁਣੋ ਉਹਨਾਂ ਕੀ ਕਿਹਾ। When was the last time? 2008 we played the triangular series over here. And, I was a captain at that point, but playing here, and this time we had more time to even see Canada more, and we have seen quite a lot Toronto, and it's a great place to be in, and been pleasure playing here alongside all the international and local players and associates. Shoaib, it's the second back-to-back tournament that we've had a super over. So it's good for cricket, it's good for the viewers. How do players react to it? Trust me, it's good for the crowd and for you guys, but not for cricketers. I think it's something which everybody wants to see, that super over, but that's very rare. It happened close game and the same thing happened, and it's a good sign. ਜੁਲਾਈ ਤੋਂ ਸ਼ੁਰੂ ਹੋ ਕੇ 11 ਅਗਸਤ ਤੱਕ G20 ਕੈਨੇਡਾ ਅਤੇ ਕੈਨੇਡੀਅਨ ਕ੍ਰਿਕਟ ਬੋਰਡ ਐਸੋਸੀਏਸ਼ਨ ਵੱਲੋਂ ਇੱਕ ਸੀਜ਼ਨ 2 ਕ੍ਰਿਕਟ ਮੈਚ ਕਰਵਾਇਆ ਗਿਆ, ਜਿਸ ਵਿੱਚ ਅਲੱਗ ਅਲੱਗ ਟੀਮਾਂ ਨੇ ਸ਼ਿਰਕਤ ਕੀਤੀ, ਜਿਸ ਵਿੱਚ ਅੱਜ ਫਾਈਨਲ ਦੇ ਵਿੱਚ ਵੈਨਕੂਵਰ ਨਾਈਟਸ ਅਤੇ ਵਿਨੀਪੈਗ ਹਾਕਸ ਵੱਲੋਂ ਫਾਈਨਲ ਮੈਚ ਖੇਡਿਆ ਗਿਆ। 20-20 ਓਵਰ ਦਾ ਖੇਡ ਕੇ ਦੋਨਾਂ ਮੈਚਾਂ ਦਾ ਡਰੋਅ ਰਿਹਾ, ਬਾਅਦ ਵਿੱਚ ਉਹਨਾਂ ਨੂੰ ਇੱਕ ਸੁਪਰ ਓਵਰ ਦਿੱਤਾ ਗਿਆ, ਜਿਸ ਵਿੱਚ ਵਿਨੀਪੈਗ ਹਾਕਸ 1 ਰਨ ਦੀ ਬੜੋਤਰੀ ਨਾਲ ਜਿੱਤ ਪ੍ਰਾਪਤ ਕੀਤੀ, ਇਸ ਟਰੋਫੀ 'ਤੇ ਕਬਜ਼ਾ ਕੀਤਾ। ਉਮੀਦ ਹੈ ਫਿਊਚਰ ਦੇ ਵਿੱਚ ਵੀ ਕੁਝ ਕੈਨੇਡੀਅਨ ਖਿਡਾਰੀ ਇੰਟਰਨੈਸ਼ਨਲ ਕ੍ਰਿਕਟ ਖੇਡਦੇ ਨਜ਼ਰ ਆਉਣਗੇ। ਸੋ ਕੈਮਰਾਮੈਨ ਗੁਰਮਿੰਦਰ ਸਿੰਘ ਗਰੇਵਾਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ, ਬ੍ਰੈਂਪਟਨ, ਕੈਨੇਡਾ। ਸਤਿ ਸ਼੍ਰੀ ਅਕਾਲ। ਜੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ੇ 'ਤੇ ਜਾਣਾ ਚਾਹੁੰਦੇ ਹੋ ਤਾਂ January 2020 ਦੇ ਦਾਖਲੇ ਖੁੱਲ੍ਹ ਚੁੱਕੇ ਹਨ। ਯੂਨੋ SDS, non-SDS, ਯੂਨੀਵਰਸਿਟੀ ਪ੍ਰਣਾਲੀ ਦੇ ਅੰਦਰ ਤੁਸੀਂ ਜਨਵਰੀ ਸੈਸ਼ਨ ਦੇ ਲਈ ਦਾਖਲਾ ਲੈ ਕੇ ਟਾਈਮ ਸਿਰ ਆਪਣਾ ਵੀਜ਼ਾ ਫਾਈਲ ਕਰ ਸਕਦੇ ਹੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਸਾਕਾਰ ਕਰ ਸਕਦੇ ਹੋ।